ਮੇਰੇ ਵਿਆਹ ਨੂੰ 11 ਸਾਲ ਹੋ ਗਏ, ਬੱਚੇ ਮੇਰੇ ਦੋ ਵਾ ਛੋਟੇ ਛੋਟੇ। ਢਾਈਆਂ ਸਾਲਾਂ ਦੇ ਵਿੱਚ, 2.5 ਮਹੀਨਿਆਂ 'ਚ ਪੈਨਸ਼ਨ ਆ ਕੇ, ਅਤੇ ਬਸ ਆ ਨਸ਼ੇ ਦੀ ਡੋਜ ਵਿੱਚ ਹੀ, ਜ਼ਿਆਦਾ ਲੈਣੀ ਡੋਜ ਤਾਂ ਚਲੋ, ਅਤੇ ਇੱਕ ਬਾਂਹ ਸੀ ਉਹਨਾਂ ਦੀ, ਇੱਕ ਅੱਖ ਹੀ, ਟੀਕੇ ਵੀ ਉਹ ਆਪ ਹੀ ਲੰਮਦੇ ਰਹੇ ਨੇ ਸੱਦ ਸੱਦ ਕੇ, ਆਖਣਾ ਆ ਜਾਓ ਇਉਂ ਜਿਉਂ, ਨਾਲ ਭਾਲ ਕੇ ਵੀ ਲੈ ਜਾਣਾ, ਪਰ ਨਾ ਵੇਚਣ ਵਾਲਿਆਂ 'ਤੇ ਕੋਈ ਪਾਬੰਦੀ ਨਹੀਂ ਹੈਗੀ, ਕੋਈ ਕੁਛ ਨਹੀਂ, ਸਰਕਾਰ ਕੁਛ ਨਹੀਂ ਕਰ ਰਹੀ। ਸਰ ਲਿਖਤੀ ਸ਼ਿਕਾਇਤ ਮੇਰੇ ਉਹ ਜੇਠ ਸਾਹਿਬ ਆ, ਉਹਨਾਂ ਨੇ ਦਿੱਤੀ ਸੀ, ਕੋਈ ਕਾਰਵਾਈ ਨਹੀਂ ਹੋਈ, ਸਰਕਾਰ ਕੁਛ ਨਹੀਂ ਕੀਤਾ, ਪੁਲਿਸ ਨੇ ਵੀ ਆਪ ਵੀ, ਪੁਲਿਸ ਨਾਲ ਲੱਗਦਾ ਰਲੀ ਆ, ਪੁਲਿਸ ਆਪ ਵੀ ਨਾਲ ਨਸ਼ਾ ਖਾਂਦੀ ਜਾਂ ਵੇਚਦੀ ਹੋਏਗੀ, ਕਿਉਂ ਨਹੀਂ ਬੱਚਿਆਂ ਦਾ ਉਹ ਵੇਖਦੇ, ਕਿਉਂ ਨਹੀਂ ਸੋਚਦੇ ਬੱਚਿਆਂ ਦਾ? ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਜਿਹੜੇ ਦਾਅਵੇ ਕਰਦੀਆਂ ਨੇ ਕਿ ਨਸ਼ੇ 'ਤੇ ਕਾਬੂ ਕਰ ਲਿਆ, ਕਿਉਂਕਿ ਹੁਣ ਸਰਕਾਰ ਬੱਚਿਆਂ ਦੇ ਸਿਰ ਤੋਂ ਪਿਓ ਦਾ ਹੱਥ ਉੱਠ ਚੁੱਕਾ ਵਾ, ਕੀ ਕਹਿਣਾ ਚਾਹੋਗੇ? ਸਾਨੂੰ ਤਾਂ ਨਹੀਂ ਲੱਭਣਾ, ਸਾਰੀ ਉਮਰ ਮੇਰੇ ਬੱਚਿਆਂ ਨੂੰ ਪਿਓ ਨਹੀਂ ਲੱਭਣਾ, ਸਰਕਾਰ ਨੇ ਕੀ ਕਰਨਾ? ਕੁਛ ਵੀ ਨਹੀਂ ਕਰਨਾ, ਇੱਕ ਦਿਨ ਰੌਲਾ, ਦੋ ਦਿਨ ਰੌਲਾ, ਸਾਰਿਆਂ ਬਹਿ ਜਾਣਾ, 10 ਦਿਨ ਆ ਬਸ, ਕੁਛ ਨਹੀਂ ਹੋਣਾ, ਸਰਕਾਰ ਕੁਛ ਨਹੀਂ ਕਰਦੀ, ਕੁਛ ਨਹੀਂ। ਇਹ ਜੀ ਆਰਮੀ ਦੇ ਵਿੱਚ ਨੌਕਰੀ ਕਰਦੇ ਸੀਗੇ, ਗੁਰਪਿੰਦਰ ਸਿੰਘ ਜੀ ਇਹਨਾਂ ਦਾ ਨਾਮ ਹੈ ਜੀ। ਇਹ 2.5 ਮਹੀਨੇ ਪਹਿਲਾਂ ਲਗਭਗ ਰਿਟਾਇਰਮੈਂਟ ਆਈ ਇਹਨਾਂ ਦੀ, ਉਸ ਤੋਂ ਬਾਅਦ ਹੀ ਇਹਨਾਂ ਨੂੰ ਮਤਲਬ ਨਸ਼ੇ ਦਾ ਸਾਨੂੰ ਤਾਂ ਪਤਾ ਲੱਗਾ ਮਹੀਨਾ ਕੀ ਹੋਇਆ ਜੀ ਲਗਭਗ, ਪਹਿਲਾਂ ਤੋਂ ਆਉਂਦਿਆਂ ਤੋਂ ਹੀ, ਕਿਉਂ ਪੈਸੇ ਰਿਟਾਇਰਮੈਂਟ ਦੇ ਮਿਲੇ ਸੀਗੇ, ਮਾੜੀ ਸੰਗਤ, ਮਾੜੇ ਬੰਦੇ, ਆਮ ਸ਼ਰੇਆਮ ਨਸ਼ਾ ਵੇਖਦਾ। ਮੈਂ ਆਪਣੇ ਥਾਣੇ 'ਚ ਜਾ ਕੇ ਵੀ ਕਿਹਾ, ਮੈਂ ਮੇਰੇ ਵੱਲੋਂ ਲਿਖਤੀ ਨਹੀਂ ਹੋਈ, ਨਸ਼ਾ ਵੇਖਦਾ ਸਾਡੇ ਪਿੰਡ 'ਚ ਵੇਖਦਾ, ਤੁਸੀਂ ਆਹ ਬੰਦੇ ਫੜੋ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਕੀ ਕਹਿਣਾ ਚਾਹੋਗੇ ਹੁਣ ਤੁਸੀਂ ਆਪਣੇ ਭਰਾ ਨੂੰ ਵੀ ਖੋਜ ਚੁੱਕੇ ਹੋ, ਸਰਕਾਰਾਂ ਦਾਅਵੇ ਕਰਦੀਆਂ ਸੀ? ਕੁਛ ਨਹੀਂ ਹੋਇਆ ਜੀ, ਜ਼ਮੀਨੀ ਪੱਧਰ 'ਤੇ ਕੁਛ ਨਹੀਂ ਹੈ, ਸਿਰਫ ਇਹ ਨਸ਼ਾ ਪੀਣ ਵਾਲਿਆਂ ਨੂੰ ਫੜ ਕੇ ਇਹਨਾਂ ਨੇ ਜੇਲ੍ਹ 'ਚ ਦਿੱਤਾ, ਬਾਕੀ ਜਿਹੜੇ ਵੇਚਣ ਵਾਲੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਈ ਜੀ। 2 ਬੱਚੇ ਆ ਜੀ ਉਹਨਾਂ ਦੇ, ਬੇਟਾ ਛੋਟਾ ਹੈ 7 ਕੁ ਸਾਲ ਦਾ ਲਗਭਗ, ਔਰ 11 ਕੁ ਸਾਲ ਦੀ ਬੇਟੀ ਹੈ ਜੀ। ਕਿਹੜੀ ਜਗ੍ਹਾ ਨੌਕਰੀ ਕਰਦੇ ਰਹੇ ਆ ਅਤੇ ਕਿਹੜੀ ਸਿੱਖ ਜੀ? ਸਿੱਖ 14 ਸਿੱਖ 'ਚ ਕੀਤੀ ਹੈ ਜੀ, ਸੈਂਟਰ ਇਹਨਾਂ ਦਾ ਹੈਗਾ ਹੈ ਜੀ ਰਾਮਗੜ੍ਹ ਰਾਂਚੀ, ਅਤੇ ਬਾਕੀ ਤਾਂ ਪੂਰੇ ਇੰਡੀਆ 'ਚ ਇਹਨਾਂ ਦੀ ਸਰਵਿਸ ਹੁੰਦੀ ਹੈ ਜੀ। ਸਾਡੇ ਪਿੰਡ 'ਚ ਇੱਕ ਇਹ ਨਹੀਂ ਜੀ, ਕਾਫੀ ਹੈ ਜੀ ਨਸ਼ਾ। ਕਰਾਂਗੇ ਜੀ ਕਾਰਵਾਈ, ਕਰਾਂਗੇ, ਕੋਈ ਨਹੀਂ ਕਰਦੀ। ਹੁਣ ਇਹ ਫਿਲਹਾਲ ਪਤਾ ਲੱਗਾ ਇਹਦੇ ਬਾਰੇ, ਕੋਈ ਸਾਡੇ ਕੋਲ ਰਿਟਨ ਕੰਪਲੇਂਟ ਨਹੀਂ ਆਈ ਕਿ ਨਸ਼ੇ ਕਰਕੇ ਕੋਈ ਡੈਥ ਹੋਈ ਆ, ਬਾਕੀ ਆਪਾਂ ਕਰਦੇ ਵੈਰੀਫਾਈ ਕਰ ਰਹੇ ਹਾਂ, ਜੇ ਕੋਈ ਹੈ ਸੀ ਤਾਂ ਪਤਾ ਕਰਦੇ ਕਿੱਥੋਂ ਲੈ ਕੇ ਆਉਂਦਾ ਸੀਗਾ। ਪਿੰਡ ਵਿੱਚ ਪਹਿਲਾਂ ਵੀ ਇੱਕ ਆਈ ਸੀਗੀ ਪਿੰਡ ਤੋਂ ਕਿ ਇਹ ਕੋਈ ਨਸ਼ੇ ਦਾ ਕੰਮ ਚੱਲ ਰਿਹਾ, ਉਹਦੇ ਰਿਗਾਰਡਿੰਗ ਆਪਾਂ ਬੁਲਾਏ ਵੀ ਸੀ ਬੰਦੇ ਜਿਨ੍ਹਾਂ ਦੇ ਨਾਮ ਅੱਗੇ ਆਏ ਸੀਗੇ, ਲੈ ਕੇ ਆਉਂਦੇ ਸੀਗੇ ਜੋ ਜ਼ਿੰਮੇਵਾਰੀ 'ਤੇ ਲੈ ਕੇ ਗਏ ਸੀਗੇ ਉਹਨਾਂ ਦੇ, ਕਿ ਬਾਅਦ 'ਚੋਂ ਵੀ ਵੈਰੀਫਾਈ ਕੀਤਾ ਕਿ ਜਿਹੜੇ ਉੱਥੋਂ ਮੂੰਹ ਦੁਆਰ ਬੰਦੇ ਜਿਹੜੇ ਲੈ ਗਏ, ਪਤਾ ਲੱਗਾ ਕਿ ਨਹੀਂ ਕਰਦੇ ਉਹ ਨਸ਼ੇ ਦਾ ਕੰਮ, ਹੋ ਸਕਦਾ ਕਿਤੋਂ ਬਾਹਰੋਂ ਲੈ ਕੇ ਆਉਂਦਾ ਹੋਏ ਜਾਂ ਜੋ ਵੀ, ਆਪਾਂ ਵੈਰੀਫਾਈ ਕਰਾਂਗੇ ਅਤੇ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿੱਥੋਂ ਲੈ ਕੇ ਆਉਂਦਾ, ਕਿਵੇਂ ਡੈਥ ਹੋਈ ਇਹਦੀ ਬੰਦੇ। ਇੱਕ ਵਾਰੀ ਮੇਰੇ ਕੋਲ ਜ਼ਰੂਰ ਆਈ ਸੀ ਕੰਪਲੇਂਟ ਪਿੰਡ ਤੋਂ, ਜੋ ਆਪਾਂ ਤੁਹਾਨੂੰ ਦੱਸੇ ਲੈ ਕੇ ਆਉਂਦੇ ਸੀ ਬੰਦੇ ਇੱਥੋਂ, ਜਿਹੜੇ ਜਿਨ੍ਹਾਂ ਦਾ ਨਾਮ ਅੱਗੇ ਆਇਆ ਸੀਗਾ ਕਿ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਨੂੰ ਲਿਆਂਦਾ ਗਿਆ, ਉਹਨਾਂ ਨੂੰ ਪੁੱਛਿਆ ਪੁੱਛਗਿੱਛ ਕੀਤੀ ਗਈ ਸੀ, ਉਹਨਾਂ ਨੂੰ ਰਿਟਨ ਲੈ ਕੇ ਉਹਨਾਂ ਕੋਲ ਦੱਸਿਆ ਗਿਆ ਫਿਰ ਕਿ ਜਿਹੜੇ ਲੈ ਕੇ ਗਏ ਬੰਦੇ ਕਹਿੰਦੇ ਨਹੀਂ ਕਰੂਗੇ ਉੱਥੇ, ਚਿਰ ਪਹਿਲਾਂ ਕਰਦੇ ਰਹੇ ਆ ਹੁਣ ਨਹੀਂ ਕਰ ਰਹੇ ਆ ਬੰਦੇ। ਉੱਥੋਂ ਬਾਅਦ 'ਚੋਂ ਬਾਅਦ ਵੈਰੀਫਾਈ ਵੀ ਕੀਤਾ ਗਿਆ, ਬਾਅਦ ਵਿੱਚ ਆਪਣੇ ਸੋਰਸਿਸ ਲਗਾਏ ਗਏ ਸੀਗੇ, ਪਤਾ ਕੀਤਾ ਕਿ ਨਹੀਂ ਕਰਦੇ ਨਸ਼ਾ ਦਾ ਕੰਮ, ਦੁਬਾਰਾ ਨਹੀਂ ਹੈ। ਆਪਾਂ ਜਾਵਾਂਗੇ ਉੱਥੇ, ਕਰਾਂਗੇ, ਦੇਖਾਂਗੇ ਲਾਗੋ ਚਾਗੋ, ਪੁੱਛਾਂਗੇ ਸਾਰਿਆਂ ਕੋਲ ਕਿੱਥੋਂ ਲੈ ਕੇ ਆਉਂਦਾ ਸੀਗਾ, ਉਹਦਾ ਕੀ ਕਰਦਾ ਸੀਗਾ, ਅਤੇ ਕਾਂ ਕਿ ਅੱਗੇ ਇਹੋ ਜਿਹਾ ਕੋਈ ਹਾਦਸਾ ਨਾ ਹੋਏ।